स्वागत है सारे का जट्टां दे ट्रैक्टर चैनल विच। सब तो पहला अपना चैनल जट्टां दे ट्रैक्टर सबसक्राइब कर लवो ते नाल ही घंटी दे बटन दे टच कर देवो ताकि आने वाली वीडियो का नोटिफिकेशन सब तो पहला तुहाडे तक पहुँचदा रहे। सब तो पहला अपना हैल्पलाइन नंबर करो नोट, नीचे स्क्रीन ते शो हो रहा है। जेकर तुसी कोई भी मशीनरी सेल करनी हुंदी है जिवें ट्रैक्टर ट्राली कार जीप हल तवियां तां उस मशीनरी दीआं चार पंज फोटोआं नाल ही उसकी लोड़ी की जानकारी जिमें उसका रेट एरिया मॉडल ते टायर किन्ने पैसे होंगे है ये सारी जानकारी सानू साडे इस नंबर ते भेज के अपनी ऐड साडे यूट्यूब चैनल ते करवा सकते हो। बिल्कुल फ्री दे विच ऐड की जाती है, कोई कमीशन नहीं अपना। तो एक जे कोई भी मशीनरी दीआं फोटोआं सेंड करदा ऐड करवाउण लई तां उसका रेट मार्केट वैल्यू हिसाब नाल ही दस्या करो, उन्ना क रेट दस्या करो जिन्ने क दी मशीनरी होवे। तो एक बहुत ज़्यादा वीरां दी कंप्लेंट आउंदी है ते कमेंट्स आउंदे ने कि रेट ज़्यादा है, आपां किसी भी मशीनरी का रेट फिक्स नहीं दस्या हुंदा, वो मालक वीरां वल्लों दसी हुई एक डिमांड हुंदी है जो मौके ते लैस हो ही जाती है। इस करके जे कोई भी मशीनरी खरीदण दा चाहवान हुंदा तां मालक वीरां नाल फोन ते गलबात करके मशीनरी दा सही रेट पुछ सकदा है। अज अपने कोल सेल विच छे चीज़ां ने जो आपां तुहाडे लई लैके आए हां। टाटा सफारी गड्डी है, 14x7 फुटी ट्राली है, फार्म ट्रैक 60-55 ट्रैक्टर है, एशर 241 ट्रैक्टर है, यामा R15 बाइक है ते अर्जुन 555 DI ट्रैक्टर है। सब तो पहला एशर 241 ट्रैक्टर दिखा रहे हैं आप तुहानू, 1998 मॉडल ट्रैक्टर है ते ट्रैक्टर का जो एरिया है वह भगता भाई का एरिया है जिथे ट्रैक्टर खड़ा है। बाकी कंडीशन तुसीं देख सकते हो, फोटो स्क्रीन ते शो हो रहीआं ने। आल ओरिजिनल ट्रैक्टर है, बाडी चासी लिंकां दा पेंट सारा नाल दा है, कितों भी ट्रैक्टर नूं दुबारा रंग पेंट नहीं किया गया, रंग पेंट लिहा जरूर होया पर कितों दुबारा नहीं किया। ट्रैक्टर के जो टायर ने 40-45 पैसे ट्रैक्टर के टायर पे है, सेम कंडीशन दे विच चारे टायर लगे हुए ने। बाकी टायरां दीआं फोटोआं स्क्रीन ते शो भी हो रहीआं ने, तुसीं देख सकते हो। पंजाब नंबर ट्रैक्टर है, ट्रैक्टर सिंगल क्लच सिंपल स्टीयरिंग तो सेंटर गेयर के नाल है, बाकी इंजन गेयर का ट्रैक्टर बिल्कुल ओके है। मालक भीर वालों ट्रैक्टर की पूरी फुल गरंटी है, कोई प्रॉब्लम नहीं, कोई कमी पेशी नहीं, ए क्लास कंडीशन के ट्रैक्टर चलता है। ट्रैक्टर लैंड समय तुम बाह के चला के चैक करके ट्रैक्टर को खरीद सकते हो। मालक भीर ने इसकी जो डिमांड रखी है वह रखी है 95,000 रुपये, बाकी मौके पर लैस भी होजूगा। तो नंबर मालक भीर का स्क्रीन पर शो हो रहा है, ये नंबर भीर का कॉन्टैक्ट नंबर तो व्हाट्सएप नंबर है, तुसीं मालक वीरां नाल फोन ते भी गलबात कर सकते हो जां व्हाट्सएप ते मैसेज करके ये ट्रैक्टर उन्हां तों खरीद सकते हो। ते इक कोई भी मशीनरी खरीदण समय उस मशीनरी दे कागज पत्र जरूर चैक करो तां कि किसे मेरे वीर नूं कोई दिक्कत ना आ सके। 14x7 फुटी ट्राली दिखा रहे हैं आपां तुहानूं, 2018 मॉडल ट्राली है ते ट्राली का जो एरिया है वह मोगा एरिया है जिथे ट्राली खड़ी है। बाकी कंडीशन तुसीं देख सकते हो, फोटो स्क्रीन ते शो हो रहीआं ने। साफ सुथरा वधिया ए क्लास कंडीशन दे विच ट्राली दा रंग पेंट पिया है, कितों भी रंग पेंट लिहा नहीं होया, कितों रंग पेंट खराब नहीं होया, कोई डैमेज नहीं, कितें कोई जर वगैरह नहीं लगी हुई। ट्राली दे जो टायर ने 80 पैसे ट्राली दे टायर पए है, सेम कंडीशन दे विच चारे टायर लगे हुए ने, MRF दे बिल्कुल ओरिजिनल टायर है, बिल्कुल ए क्लास कंडीशन दे विच। ट्राली की 2 फुट वाढ़ी है ते 3 फुट विड है, बाकी विड दीआं फोटो स्क्रीन ते शो भी हो रहीआं ने, तुसीं देख सकते हो। ट्राली की 10 इंची चासी, 10 नटी हब ते रेल का बिल्कुल ओरिजिनल धुरा लग्या होया है। 30 क्विंटल ट्राली का वेट है, एकदम हैवी लोहे की ट्राली बनी हुई है, कोई भी कमी पेशी नहीं। बाकी मालक वीरां वल्लों ट्राली की पूरी फुल गरंटी है, साफ फर्श चादर है, मालक वीरां ने इसकी जो डिमांड रखी है वह रखी है 2,20,000 रुपये, बाकी मौके पर लैस भी होजूगा। तो नंबर मालक वीर का स्क्रीन पर शो हो रहा है, ये नंबर वीर का कॉन्टैक्ट नंबर तो व्हाट्सएप नंबर है, तुम मालक वीर फोन पर भी गलबात कर सकते हो या व्हाट्सएप पर मैसेज करके ये ट्राली उन्हों तो खरीद सकते हो। अर्जुन 555 DI ट्रैक्टर दिखा रहे हैं आप तुहानू, 16 टायरों वाला 2017 मॉडल ट्रैक्टर है तो ट्रैक्टर का जो एरिया है वह मानसा एरिया है जिथे ट्रैक्टर खड़ा है। 2017 के 12वें महीने ट्रैक्टर आया होया है, 57 हॉर्स पावर कैटागरी का ट्रैक्टर है, बाकी कंडीशन तुसीं देख सकते हो, सारा आल ओरिजिनल है, बाडी चासी लिंकां का पेंट सारा नाल दा है, कितों भी रंग पेंट लिहा नहीं होया, कितों रंग पेंट खराब नहीं होया, कोई डैमेज नहीं, साफ सुथरा वधिया ए क्लास कंडीशन के रंग पेंट पिया है।
ਟਰੈਕਟਰ ਦੇ ਜੋ ਟਾਇਰ ਨੇ ਅਗਲੇ ਟਾਇਰ 90-95 ਪੈਸੇ ਪਏ ਹੈ ਅਤੇ ਪਿਛਲੇ ਟਾਇਰ 60-65 ਪੈਸੇ ਨੇ। ਬਾਕੀ ਟਾਇਰਾਂ ਦੀਆਂ ਫੋਟੋਆਂ ਸਕਰੀਨ 'ਤੇ ਸ਼ੋਅ ਵੀ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਸਾਫ਼ ਸੁਥਰੇ ਵਧੀਆ ਏ ਕਲਾਸ ਕੰਡੀਸ਼ਨ ਦੇ ਵਿੱਚ ਟਾਇਰ ਪਏ ਹੈ। ਟਰੈਕਟਰ ਡਬਲ ਕਲੱਚ, ਪਾਵਰ ਬ੍ਰੇਕ, ਪਾਵਰ ਸਟੀਅਰਿੰਗ, ਸੈਂਟਰ ਗੇਅਰ ਅਤੇ ਰਿਵਰਸ ਪੀਟੀਓ ਦੇ ਨਾਲ ਹੈ। ਬਾਕੀ ਇੰਜਣ ਗੇਅਰ ਦਾ ਟਰੈਕਟਰ ਬਿਲਕੁਲ ਸੀਲਡ ਹੈ, ਕਿਤੋਂ ਵੀ ਚਾਬੀ ਤੱਕ ਨਹੀਂ ਲੱਗੀ ਹੋਈ, ਬਿਲਕੁਲ ਨਿਊ ਟਰੈਕਟਰ ਹੈ। ਸ਼ੋਅਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਖੜ੍ਹਾ ਹੈ ਅਤੇ ਅਗਲੇ ਟਾਇਰਾਂ 'ਤੇ ਟਰੈਕਟਰ ਦੇ ਮਗਰਾਟ ਚੜ੍ਹੇ ਹੋਏ ਹੈ। ਬਾਕੀ ਟਰੈਕਟਰ ਲੈਣ ਸਮੇਂ ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਮਾਲਕ ਵੀਰਾਂ ਨੇ ਇਸ ਦੀ ਜੋ ਡਿਮਾਂਡ ਰੱਖੀ ਹੈ ਉਹ ਰੱਖੀ ਹੈ 5,40,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋਜੂਗਾ ਅਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ 'ਤੇ ਸ਼ੋਅ ਰਿਹਾ, ਇਹ ਨੰਬਰ ਵੀਰਾਂ ਦਾ ਕੰਟੈਕਟ ਨੰਬਰ ਹੈ। ਜੇ ਕੋਈ ਵੀ ਮੇਰਾ ਵੀਰ ਇਹ ਟਰੈਕਟਰ ਉਹਨਾਂ ਤੋਂ ਖਰੀਦਣਾ ਚਾਹੁੰਦਾ ਹੈ ਤਾਂ ਮਾਲਕ ਵੀਰਾਂ ਨਾਲ ਫੋਨ 'ਤੇ ਗੱਲਬਾਤ ਕਰਕੇ ਇਹ ਟਰੈਕਟਰ ਉਹਨਾਂ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਜੀ ਟਾਟਾ ਸਫਾਰੀ ਗੱਡੀ ਦੀ। 2009 ਮਾਡਲ ਗੱਡੀ ਹੈ ਅਤੇ ਗੱਡੀ ਦਾ ਜੋ ਏਰੀਆ ਹੈ ਹੁਸ਼ਿਆਰਪੁਰ ਏਰੀਆ ਹੈ ਜਿੱਥੇ ਗੱਡੀ ਖੜ੍ਹੀ ਹੈ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਆਲ ਓਰਿਜਨਲ ਗੱਡੀ ਹੈ, ਏ ਕਲਾਸ ਕੰਡੀਸ਼ਨ ਦੇ ਵਿੱਚ ਗੱਡੀ ਦਾ ਰੰਗ ਪਿੰਡ ਪਿਆ, ਕਿਤੋਂ ਵੀ ਰੰਗ ਪਿੰਡ ਲਿਆ ਨਹੀਂ ਹੋਇਆ, ਕਿਤੋਂ ਰੰਗ ਪਿੰਡ ਖਰਾਬ ਨਹੀਂ ਹੋਇਆ, ਕੋਈ ਡੈਮੇਜ ਨਹੀਂ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਹੈ। ਗੱਡੀ ਦਾ VIP ਨੰਬਰ ਹੈ ਅਤੇ ਗੱਡੀ ਦਾ ਪੰਜਾਬ ਦੀ ਨੰਬਰ ਹੈ। ਗੱਡੀ ਦੇ ਇੰਟੀਰੀਅਰ ਬਾਰੇ ਗੱਲ ਕਰੀਏ, ਟੌਪ ਏ ਕਲਾਸ ਕੰਡੀਸ਼ਨ ਦਾ ਇੰਟੀਰੀਅਰ ਲੱਗਿਆ ਹੋਇਆ ਹੈ, ਲੈਦਰ ਸੀਟ ਕਵਰ 'ਚ ਲੱਗੇ ਹੋਏ ਨੇ ਅਤੇ ਨੀਚੇ ਇਕਦਮ ਵਧੀਆ ਮੈਟਿੰਗ ਕੀਤੀ ਹੋਈ ਹੈ। ਗੱਡੀ ਪਾਵਰ ਬ੍ਰੇਕ, ਪਾਵਰ ਵਿੰਡੋਜ਼ ਅਤੇ ਪਾਵਰ ਸਟੀਅਰਿੰਗ ਦੇ ਨਾਲ ਹੈ। ਬਾਕੀ ਏਸੀ ਹੀਟਰ ਗੱਡੀ ਦਾ ਵਧੀਆ ਏ ਕਲਾਸ ਕੰਡੀਸ਼ਨ ਦੇ ਵਿੱਚ ਚੱਲਦਾ, ਕੋਈ ਵੀ ਕਮੀ ਪੇਸ਼ੀ ਨਹੀਂ। 66,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ, ਇੰਜਣ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ, ਮਾਲਕ ਵੀਰਾਂ ਵੱਲੋਂ ਗੱਡੀ ਦੀ ਪੂਰੀ ਫੁੱਲ ਗਰੰਟੀ ਹੈ, ਕੋਈ ਡੈਂਟ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟ ਨਹੀਂ। ਗੱਡੀ ਲੈਣ ਸਮੇਂ ਤੁਸੀਂ ਗੱਡੀ ਨੂੰ ਚਲਾ ਕੇ ਚੈੱਕ ਕਰਕੇ ਟੈਸਟ ਡਰਾਈਵ ਕਰਕੇ ਖਰੀਦ ਸਕਦੇ ਹੋ। ਮਾਲਕ ਵੀਰਾਂ ਨੇ ਇਸ ਦੀ ਜੋ ਡਿਮਾਂਡ ਰੱਖੀ ਹੈ ਉਹ ਰੱਖੀ ਹੈ 2,85,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋਜੂਗਾ ਅਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ 'ਤੇ ਸ਼ੋਅ ਰਿਹਾ, ਇਹ ਨੰਬਰ ਵੀਰਾਂ ਦਾ ਕੰਟੈਕਟ ਨੰਬਰ ਅਤੇ ਵਟਸਐਪ ਨੰਬਰ ਹੈ। ਤੁਸੀਂ ਮਾਲਕ ਵੀਰਾਂ ਨਾਲ ਫੋਨ 'ਤੇ ਵੀ ਗੱਲਬਾਤ ਕਰ ਸਕਦੇ ਹੋ ਜਾਂ ਵਟਸਐਪ 'ਤੇ ਮੈਸੇਜ ਕਰਕੇ ਇਹ ਗੱਡੀ ਉਹਨਾਂ ਤੋਂ ਖਰੀਦ ਸਕਦੇ ਹੋ। ਯਾਮਾ R15 ਬਾਈਕ ਦਿਖਾ ਰਹੇ ਹਾਂ ਆਪਾਂ ਤੁਹਾਨੂੰ। 2011 ਮਾਡਲ ਬਾਈਕ ਹੈ ਅਤੇ ਬਾਈਕ ਦਾ ਜੋ ਏਰੀਆ ਹੈ ਉਹ ਸਮਾਣਾ ਏਰੀਆ ਹੈ ਜੋ ਕਿ ਪਟਿਆਲੇ ਜ਼ਿਲ੍ਹੇ ਵਿੱਚ ਪੈ ਜਾਂਦਾ ਹੈ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਫੋਟੋਆਂ ਸਕਰੀਨ 'ਤੇ ਸ਼ੋਅ ਹੋ ਰਹੀਆਂ ਨੇ। ਆਲ ਓਰਿਜਨਲ ਮੋਟਰਸਾਈਕਲ ਹੈ, ਏ ਕਲਾਸ ਕੰਡੀਸ਼ਨ ਦੇ ਵਿੱਚ ਮੋਟਰਸਾਈਕਲ ਦਾ ਰੰਗ ਪੇਂਟ ਪਿਆ, ਕਿਤੋਂ ਵੀ ਰੰਗ ਪੇਂਟ ਲਿਆ ਨਹੀਂ ਹੋਇਆ, ਕਿਤੋਂ ਰੰਗ ਪੇਂਟ ਖਰਾਬ ਨਹੀਂ ਹੋਇਆ, ਕੋਈ ਡੈਮੇਜ ਨਹੀਂ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਹੈ। ਬਾਕੀ ਮੋਟਰਸਾਈਕਲ ਦੇ ਜੋ ਟਾਇਰ ਨੇ 50-55 ਪੈਸੇ ਮੋਟਰਸਾਈਕਲ ਦੇ ਟਾਇਰ ਪਏ ਹੈ, ਸੇਮ ਕੰਡੀਸ਼ਨ ਦੇ ਵਿੱਚ ਦੋਵੇਂ ਟਾਇਰ ਲੱਗੇ ਹੋਏ ਨੇ ਅਤੇ ਦੋਵੇਂ ਟਾਇਰਾਂ 'ਤੇ ਨਾਲ ਦੇ ਅਲੋਏ ਵੀਲਸ ਚੜ੍ਹੇ ਹੋਏ ਹੈ, ਡਿਸਕ ਬ੍ਰੇਕਸ ਲੱਗੇ ਹੋਏ ਨੇ, ਕੋਈ ਵੀ ਕਮੀ ਪੇਸ਼ੀ ਨਹੀਂ। 30,000 ਕਿਲੋਮੀਟਰ ਮੋਟਰਸਾਈਕਲ ਚੱਲਿਆ ਹੋਇਆ ਹੈ, ਬਿਲਕੁਲ ਓਰਿਜਨਲ ਚੱਲਿਆ ਹੋਇਆ ਮੋਟਰਸਾਈਕਲ ਹੈ। ਬਾਕੀ ਇੰਜਣ ਗੇਅਰ ਦਾ ਮੋਟਰਸਾਈਕਲ ਬਿਲਕੁਲ ਓਕੇ ਹੈ, ਮਾਲਕ ਵੀਰਾਂ ਵੱਲੋਂ ਮੋਟਰਸਾਈਕਲ ਦੀ ਪੂਰੀ ਫੁੱਲ ਗਰੰਟੀ ਹੈ। ਮੋਟਰਸਾਈਕਲ ਲੈਣ ਸਮੇਂ ਤੁਸੀਂ ਮੋਟਰਸਾਈਕਲ ਨੂੰ ਚਲਾ ਕੇ ਚੈੱਕ ਕਰਕੇ ਟੈਸਟ ਡਰਾਈਵ ਕਰਕੇ ਖਰੀਦ ਸਕਦੇ ਹੋ। ਮਾਲਕ ਵੀਰਾਂ ਨੇ ਇਸ ਦੀ ਜੋ ਡਿਮਾਂਡ ਰੱਖੀ ਹੈ ਉਹ ਰੱਖੀ ਹੈ 69,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋਜੂਗਾ ਅਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ 'ਤੇ ਸ਼ੋਅ ਹੋ ਰਿਹਾ, ਇਹ ਨੰਬਰ ਵੀਰਾਂ ਦਾ ਕੰਟੈਕਟ ਨੰਬਰ ਅਤੇ ਵਟਸਐਪ ਨੰਬਰ ਹੈ। ਤੁਸੀਂ ਮਾਲਕ ਵੀਰਾਂ ਨਾਲ ਫੋਨ 'ਤੇ ਵੀ ਗੱਲਬਾਤ ਕਰ ਸਕਦੇ ਹੋ ਜਾਂ ਵਟਸਐਪ 'ਤੇ ਮੈਸੇਜ ਕਰਕੇ ਇਹ ਮੋਟਰਸਾਈਕਲ ਉਹਨਾਂ ਤੋਂ ਖਰੀਦ ਸਕਦੇ ਹੋ ਅਤੇ ਮੋਟਰਸਾਈਕਲ ਦਾ ਹਰਿਆਣੇ ਦਾ ਨੰਬਰ ਹੈ। ਹੁਣ ਗੱਲ ਕਰਦੇ ਹਾਂ ਜੀ ਫਾਰਮ ਟਰੈਕ 60-55 ਟਰੈਕਟਰ ਦੀ। 2017 ਮਾਡਲ ਟਰੈਕਟਰ ਹੈ ਅਤੇ ਟਰੈਕਟਰ ਦਾ ਜੋ ਏਰੀਆ ਹੈ ਉਹ ਸਰਦੂਲਗੜ੍ਹ ਏਰੀਆ ਹੈ, ਜ਼ਿਲ੍ਹਾ ਮਾਨਸਾ, ਜਿੱਥੇ ਟਰੈਕਟਰ ਖੜ੍ਹਾ ਹੈ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਫੋਟੋਆਂ ਸਕਰੀਨ 'ਤੇ ਸ਼ੋਅ ਹੋ ਰਹੀਆਂ ਨੇ। ਆਲ ਓਰਿਜਨਲ ਟਰੈਕਟਰ ਹੈ, ਬਾਡੀ 'ਚ ਅਸੀਂ ਲਿੰਕਾਂ ਦਾ ਪੇਂਟ ਸਾਰਾ ਨਾਲ ਦਾ, ਕਿਤੋਂ ਵੀ ਰੰਗ ਪੇਂਟ ਲਿਆ ਨਹੀਂ ਹੋਇਆ, ਕਿਤੋਂ ਰੰਗ ਪੇਂਟ ਖਰਾਬ ਨਹੀਂ ਹੋਇਆ, ਕੋਈ ਡੈਮੇਜ ਨਹੀਂ, ਸਾਫ਼ ਸੁਥਰਾ ਵਧੀਆ ਸ਼ਾਈਨਿੰਗ ਦੇ ਵਿੱਚ ਰੰਗ ਪੇਂਟ ਪਿਆ। ਬਾਕੀ ਫਾਈਬਰਹੁੱਡ ਵਗੈਰਾ ਲੱਗਿਆ ਹੋਇਆ, ਟਰੈਕਟਰ ਦੇ ਸਾਰੇ ਓਰਿਜਨਲ ਪਾਰਟਸ ਨੇ, ਕੋਈ ਵੀ ਪਾਰਟ ਟਰੈਕਟਰ ਦਾ ਚੇਂਜ ਨਹੀਂ ਕੀਤਾ ਗਿਆ। ਟਰੈਕਟਰ ਦੇ ਜੋ ਟਾਇਰ ਨੇ ਉਹ ਵੀ ਨਾਲ ਦੇ ਟਾਇਰ ਲੱਗੇ ਹੋਏ ਹੈ, 70-75 ਪੈਸੇ ਟਰੈਕਟਰ ਦੇ ਟਾਇਰ ਪਏ ਹੈ, ਸੇਮ ਕੰਡੀਸ਼ਨ ਦੇ ਵਿੱਚ ਚਾਰੇ ਟਾਇਰ ਲੱਗੇ ਹੋਏ ਨੇ। ਬਾਕੀ ਟਾਇਰਾਂ ਦੀਆਂ ਫੋਟੋਆਂ ਸਕਰੀਨ 'ਤੇ ਸ਼ੋਅ ਵੀ ਹੋ ਰਹੀਆਂ ਨੇ। 55 horsepower ਕੈਟਾਗਰੀ ਦਾ ਟਰੈਕਟਰ ਹੈ, ਟਰੈਕਟਰ ਡਬਲ ਕਲੱਚ, ਪਾਵਰ ਬ੍ਰੇਕ, ਪਾਵਰ ਸਟੀਅਰਿੰਗ, ਸਾਈਡ ਗੇਅਰ ਅਤੇ ਰਿਵਰਸ ਪੀਟੀਓ ਦੇ ਨਾਲ ਹੈ। ਬਾਕੀ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈ, ਇੰਜਣ ਗੇਅਰ ਦਾ ਟਰੈਕਟਰ ਬਿਲਕੁਲ ਸੀਲਡ ਹੈ, ਕਿਤੋਂ ਵੀ ਚਾਬੀ ਤੱਕ ਨਹੀਂ ਲੱਗੀ ਹੋਈ, ਬਿਲਕੁਲ ਨਿਊ ਟਰੈਕਟਰ ਹੈ। ਸ਼ੋਅਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਖੜ੍ਹਾ ਹੈ। ਟਰੈਕਟਰ ਲੈਣ ਸਮੇਂ ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਮਾਲਕ ਵੀਰਾਂ ਨੇ ਇਸ ਦੀ ਜੋ ਡਿਮਾਂਡ ਰੱਖੀ ਹੈ ਉਹ ਰੱਖੀ ਹੈ 6,15,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋਜੂਗਾ ਅਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ 'ਤੇ ਸ਼ੋਅ ਹੋ ਰਿਹਾ,
ਇਹ ਨੰਬਰ ਵੀਰਾਂ ਦਾ ਕੰਟੈਕਟ ਨੰਬਰ ਅਤੇ ਵਟਸਐਪ ਨੰਬਰ ਹੈ। ਤੁਸੀਂ ਮਾਲਕ ਵੀਰਾਂ ਨਾਲ ਫੋਨ 'ਤੇ ਵੀ ਗੱਲਬਾਤ ਕਰ ਸਕਦੇ ਹੋ ਜਾਂ ਵਟਸਐਪ 'ਤੇ ਮੈਸੇਜ ਕਰਕੇ ਇਹ ਟਰੈਕਟਰ ਉਹਨਾਂ ਤੋਂ ਖਰੀਦ ਸਕਦੇ ਹੋ। ਜੇ ਕੋਈ ਮੇਰਾ ਵੀਰ ਜੌਂਡੀਆਰ 5310 ਜਾਂ ਜੌਂਡੀਆਰ 5405 ਨਾਲ ਇਹ ਟਰੈਕਟਰ ਨੂੰ ਐਕਸਚੇਂਜ ਕਰਨਾ ਚਾਹੁੰਦਾ ਹੈ ਤਾਂ ਮਾਲਕ ਵੀਰ ਐਕਸਚੇਂਜ ਵੀ ਕਰ ਲੈਣਗੇ। ਸਾਰੇ ਵੀਰਾਂ ਨੂੰ ਇੱਕ ਹੋਰ ਰਿਕੁਐਸਟ ਹੈ, ਵੀਡੀਓ ਨੂੰ ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਅਤੇ ਕਿ ਜੇ ਤੁਹਾਨੂੰ ਵੀਡੀਓ ਦੇ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਹੈ ਸਾਨੂੰ ਕਮੈਂਟ ਕਰਕੇ ਉਹ ਜ਼ਰੂਰ ਦੱਸਿਆ ਕਰੋ ਤਾਂ ਕਿ ਆਪਾਂ ਅਗਲੀ ਵੀਡੀਓ ਦੇ ਵਿੱਚ ਸੁਧਾਰ ਕਰ ਸਕੀਏ ਅਤੇ ਤੁਹਾਡੇ ਲਈ ਇੱਕ ਵਧੀਆ ਵੀਡੀਓ ਲੈ ਕੇ ਆ ਸਕੀਏ। ਅਤੇ ਇੱਕ ਜਿੰਨੇ ਵੀ ਵੀਰ ਐਡ ਕਰਵਾਉਣ ਲਈ ਕਿਸੇ ਵੀ ਮਸ਼ੀਨਰੀ ਦੀਆਂ ਫੋਟੋਆਂ ਸੈਂਡ ਕਰਦੇ ਹੈ ਉਹ ਉਸ ਮਸ਼ੀਨਰੀ ਦਾ ਰੇਟ, ਏਰੀਆ, ਮਾਡਲ ਅਤੇ ਟਾਇਰ ਕਿੰਨੇ ਪੈਸੇ ਹੁੰਦੇ ਹੈ ਇਹ ਸਾਰੀ ਜਾਣਕਾਰੀ ਜ਼ਰੂਰ ਦੱਸਦਿਆ ਕਰਨ। ਜਦੋਂ ਸਾਡੇ ਕੋਲ ਸਾਰੀ ਜਾਣਕਾਰੀ ਨਹੀਂ ਹੁੰਦੀ ਤਾਂ ਐਡ ਲਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ ਹੈ ਜਿਸ ਕਰਕੇ ਤੁਹਾਡੀ ਐਡ ਲੇਟ ਵੀ ਹੋ ਜਾਂਦੀ ਹੈ। ਇਸ ਕਰਕੇ ਆਪਾਂ ਨੂੰ ਸਾਰੀ ਜਾਣਕਾਰੀ ਸੈਂਡ ਕਰਿਆ ਕਰੋ ਤਾਂ ਕਿ ਆਪਾਂ ਤੁਹਾਡੀ ਐਡ ਜਲਦ ਤੋਂ ਜਲਦ ਲਾ ਸਕੀਏ ਅਤੇ ਤੁਹਾਡੀ ਮਸ਼ੀਨਰੀ ਜਲਦ ਤੋਂ ਜਲਦ ਸੇਲ ਹੋ ਸਕੇ। ਅਤੇ ਇੱਕ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਜੱਟਾਂ ਦੇ ਟਰੈਕਟਰ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਆਪਾਂ ਡੇਲੀ 6 ਮਸ਼ੀਨਰੀਆਂ ਦੀ ਇੱਕ ਵੀਡੀਓ ਲੈ ਕੇ ਆਉਂਦੇ ਹਾਂ ਜਿਸ ਨੂੰ ਤੁਸੀਂ ਹਰ ਰੋਜ਼ ਦੇਖ ਸਕੋ ਅਤੇ ਮਿਸ ਨਾ ਕਰ ਸਕੋ ਅਤੇ ਤੁਹਾਨੂੰ ਕੋਈ ਵੀ ਮਸ਼ੀਨਰੀ ਖਰੀਦਣ ਜਾਂ ਵੇਚਣ ਵਿੱਚ ਆਸਾਨੀ ਮਿਲ ਸਕੇ। ਅਤੇ ਇਸੇ ਤਰ੍ਹਾਂ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਟਰੈਕਟਰ ਦੇ ਨਾਲ। ਥੈਂਕ ਯੂ।